ਕਿਹੜਾ ਟਾਇਰ ਆ ਇਹ ਬਾਈ? 550 17 ਜੀ। ਕਿਹੜੀ ਕੰਪਨੀ ਦਾ? ਆ BKT ਹੈ ਜੀ। ਚੱਕ VKT ਦਾ ਹੈ। ਸਹੀ ਆ ਟਾਇਰ MRL ਹੈ। ਹਾਂ ਜੀ। ਚੱਲ MRL ਆ ਗਿਆ। ਉਹ ਗਿਰ ਗਿਆ ਟਾਇਰ। ਕਰੀਏ ਤੈਨੂੰ ਇਹਨੂੰ। ਲਓ ਜੀ ਲਓ। ਦੇਖ ਵੀਡੀਓ ਫਿਟਿੰਗ ਦੇਖੋ ਜੀ। ਫਿਟਿੰਗ ਤਾਂ ਸਿਰੇ ਹੀ ਆ ਜਮਾਂ ਹੀ। ਜੌਂਡੀਅਰ 'ਚ ਪੈਣੇ ਨਾ। ਹਾਂ ਜੀ। ਸਿੱਧੇ ਹੀ ਫਿੱਟ ਨੇ ਬਿਨਾਂ ਸਪੇਸਰਾਂ ਤੋਂ ਹੀ। 6 ਨਟੀ। ਉਹ ਗਿਆ। ਉਹ ਰੁੜ ਗਿਆ ਸੜਕ ਤੇ। ਰੁੜ ਗਿਆ। ਆ ਮੁੰਡੇ ਨੇ ਰੋੜੇ ਦਿੱਤਾ ਟਾਇਰ। ਲੈ ਆ ਦੇਖ ਛੱਡ ਕੇ ਕਹਿੰਦਾ ਸ਼ਰਾਰਤ ਨਾ ਕਰ ਵੀਰੇ। ਤਾਂ ਆਪੇ ਛੱਡਿਆ ਟਾਇਰ। ਰੁੜ ਗਿਆ ਹੀ ਰੋਡ ਤੇ। ਲੈ ਆ ਸ਼ਰਾਰਤ ਨਾ ਕਰ ਵੀਰੇ। ਆ BKT ਦਾ ਨਾ। ਆ BKT ਇਹ ਜੀਪ ਲਈ ਨੇ ਨਾ ਸਿੱਧੇ ਹੀ ਫਿੱਟ 5 ਨਟਾਂ ਵਾਲੇ। ਰੋੜੀ ਮਾੜਾ ਟਾਇਰ। ਆਲਾ ਹਲਾ ਝੋਟਾ ਹੀ ਆ ਜਾਂਦੇ ਆ। ਹਾਥੀ ਹੋ ਲੱਗਦਾ। ਪੂਰਾ ਬਾਈ ਦੇਖ ਲੈ ਫਿਟਿੰਗ ਦੇਖੋ ਜੀ। ਤਾਂ ਬਣਾ ਦੂ ਜਹਾਜ਼ ਜੀਪ ਦਾ। ਜਾਊਂਗਾ ਬਣਾ ਦੂ ਜਾਊਂਗਾ। ਜਾਊਂਗਾ ਲਓ ਜੀ ਆ ਤੂੰ ਜੌਂਡੀਅਰ ਲਈ ਸਿੱਧੇ ਫਿੱਟ ਡਾਇਰੈਕਟ। ਉਹ ਪਹਿਲਾਂ ਹੁੰਦਾ ਸੀਗਾ 15 ਨੰਬਰ ਦੇ ਨਾ। ਇਹ ਹੁਣ ਆਇਆ ਨਵਾਂ। ਇਹਦਾ ਸਾਈਜ਼ ਕਿੱਥੇ ਲਿਖਿਆ ਹੋਇਆ? ਆ ਲਿਖਿਆ 550 17 ਦਾ ਇਹ। ਚੌੜਾ ਆ ਗਿਆ 2 ਫੁੱਟ।